ਬਾਜ਼ਾਰ ਅਮਰੀਕਨ ਵਸਤਾਂ ਲਈ ਖੋਲੇ। ਭਾਰਤ ਨੂੰ ਰਾਹਤ ਮਿਲ ਸਕੇ ਤੇ ਦੂਸਰਾ ਉਹਨੂੰ ਇਸ਼ਾਰਾ ਦਿੱਤਾ ਜਾ ਸਕੇ ਕਿ ਜੇ ਉਹ ਅਮਰੀਕਾ ਦੀ ਗੱਲ ਮੰਨੇਗਾ ਤਾਂ ਉਹਨੂੰ ਹੋਰ ਰਾਹਤਾਂ ਮਿਲਣਗੀਆਂ। ਅਮਰੀਕਾ ਨੇ ਭਾਰਤ ਦੇ ਲਈ 93 ਮਿਲੀਅਨ ਡਾਲਰ ਦੇ ਹਥਿਆਰਾਂ ਦੇ ਸੌਦੇ ਨੂੰ ਮਨਜ਼ੂਰੀ ਦੇ ਦਿੱਤੀ। ਰੂਸ ਹਥਿਆਰਾਂ ਦੇ ਨਾਲ-ਨਾਲ ਆਪਣੀ ਟੈਕਨੋਲੋਜੀ ਵੀ ਦਿੰਦਾ ਵਾ। ਇਹਨਾਂ ਹਥਿਆਰਾਂ ਵਿੱਚ ਐਂਟੀ ਟੈਂਕ ਮਿਜ਼ਾਈਲਸ, ਪ੍ਰੈਸੀਜ਼ਨ ਗਾਈਡਡ ਬੰਬ ਤੇ ਕਈ ਹੋਰ ਅਸਲਾ ਸਮੱਗਰੀ ਵੀ ਸ਼ਾਮਲ ਸੀ। ਅਗਲੇ ਸਾਲ ਅਮਰੀਕਾ ਦੇ ਰਾਸ਼ਟਰਪਤੀ ਡੋਨਾਲਡ ਜੇ ਟਰੰਪ ਭਾਰਤ ਆਉਣਗੇ। ਭਾਰਤ ਨੇ ਇੱਕ ਸਮੇਂ ਵਿੱਚ ਇੱਕ ਤੀਰ ਦੇ ਨਾਲ ਕਈ ਨਿਸ਼ਾਨੇ ਵਿੰਨੇ ਕਿ ਇਹਨਾਂ ਹਥਿਆਰਾਂ ਨੂੰ ਖਰੀਦ ਕੇ ਭਾਰਤ ਪਾਕਿਸਤਾਨ ਨੂੰ ਇਹ ਸੰਦੇਸ਼ ਵੀ ਦੇ ਰਿਹਾ ਵਾ ਕਿ ਅਸੀਂ ਜੰਗ ਲਈ ਹਰ ਪੱਖ ਤੋਂ ਤਿਆਰ ਹਾਂ। Will US approval for arms sales to India pave the way for a trade deal? The US $93 million arms supply could help reduce India's goods surplus with the US as both sides seek to reach a trade deal, analysts. ਮਤਲਬ ਅਮਰੀਕਾ ਨੇ ਭਾਰਤ ਦੇ ਲਈ 93 ਮਿਲੀਅਨ ਡਾਲਰ ਦੇ ਹਥਿਆਰਾਂ ਦੇ ਸੌਦੇ ਨੂੰ ਮਨਜ਼ੂਰੀ ਦੇ ਦਿੱਤੀ। ਇਹਨਾਂ ਹਥਿਆਰਾਂ ਵਿੱਚ ਐਂਟੀ ਟੈਂਕ ਮਿਜ਼ਾਈਲਸ, ਪ੍ਰੈਸੀਜ਼ਨ ਗਾਈਡਡ ਬੰਬ ਤੇ ਕਈ ਹੋਰ ਅਸਲਾ ਸਮੱਗਰੀ ਵੀ ਸ਼ਾਮਲ ਸੀ। ਇਸ ਟ੍ਰੇਡ ਡੀਲ ਦੇ ਨਾਲ ਭਾਰਤ ਨੇ ਇੱਕ ਸਮੇਂ ਵਿੱਚ ਇੱਕ ਤੀਰ ਦੇ ਨਾਲ ਕਈ ਨਿਸ਼ਾਨੇ ਵਿੰਨੇ। ਇਸ ਸਮੇਂ ਭਾਰਤ ਲਈ ਸਭ ਤੋਂ ਵੱਡੀ ਸਿਰਦਰਦੀ ਅਮਰੀਕਾ ਵੱਲੋਂ ਲਾਇਆ ਹੋਇਆ ਟੈਰਿਫ ਆ। ਤੁਹਾਨੂੰ ਯਾਦ ਹੋਵੇਗਾ ਕਿ ਰੂਸ ਤੋਂ ਤੇਲ ਖਰੀਦਣ ਦਾ ਭਾਰਤ ਤੇ ਦੋਸ਼ ਲਾ ਕੇ ਅਮਰੀਕਾ ਨੇ 25% ਦੀ ਟੈਰਿਫ ਤੇ 25% ਦੀ ਪੈਨਲਟੀ ਲਾ ਦਿੱਤੀ ਸੀ, ਜਿਹਦਾ ਭਾਰਤ ਦੀ ਅਰਥ ਵਿਵਸਥਾ ਤੇ ਬਹੁਤ ਬੁਰਾ ਅਸਰ ਹੋਇਆ। ਇੱਥੇ ਬਸ ਨਹੀਂ, ਅਮਰੀਕਾ ਨੇ ਭਾਰਤ ਦੀ ਖਾਸ ਚਾਬਹਾਰ ਬੰਦਰਗਾਹ ਉਹਦੇ ਤੇ ਵੀ ਸੈਂਕਸ਼ਨਸ ਲਾ ਦਿੱਤੀਆਂ, ਜਿਹਨੂੰ ਭਾਰਤ ਨੇ ਬਿਲੀਅਨ ਡਾਲਰਸ ਖਰਚ ਕੇ ਖਰੀਦਿਆ ਸੀ, ਜਿਹਦੇ ਕਰਕੇ ਭਾਰਤ ਸੈਂਟਰਲ ਏਸ਼ੀਆ ਦੇ ਨਾਲ ਕਿਸੇ ਵੀ ਤਰੀਕੇ ਵਪਾਰ ਨਹੀਂ ਸੀ ਕਰ ਸਕਦਾ। ਪਰ ਜਿਵੇਂ ਭਾਰਤ ਨੇ ਰੂਸ ਦੀ ਥਾਂ ਤੇ ਅਮਰੀਕਾ ਤੋਂ ਤੇਲ ਖਰੀਦਣਾ ਸ਼ੁਰੂ ਕੀਤਾ ਤਾਂ ਅਮਰੀਕਾ ਨੇ ਚਾਬਹਾਰ ਬੰਦਰਗਾਹ ਤੇ ਲਾਈਆਂ ਪਾਬੰਦੀਆਂ ਨੂੰ 6 ਮਹੀਨਿਆਂ ਲਈ ਹਟਾ ਦਿੱਤਾ, ਤਾਂ ਜੋ ਇੱਕ ਤਾਂ ਭਾਰਤ ਨੂੰ ਰਾਹਤ ਮਿਲ ਸਕੇ ਤੇ ਦੂਸਰਾ ਉਹਨੂੰ ਇਸ਼ਾਰਾ ਦਿੱਤਾ ਜਾ ਸਕੇ ਕਿ ਜੇ ਉਹ ਅਮਰੀਕਾ ਦੀ ਗੱਲ ਮੰਨੇਗਾ ਤਾਂ ਉਹਨੂੰ ਹੋਰ ਰਾਹਤਾਂ ਮਿਲਣਗੀਆਂ। ਆਪਾਂ ਭਲੀ ਭਾਂਤ ਜਾਣਦੇ ਹਾਂ ਕਿ ਭਾਰਤ ਹਥਿਆਰਾਂ ਦੇ ਮਸਲੇ ਵਿੱਚ ਅਮਰੀਕਾ ਨਾਲੋਂ ਰੂਸ ਨੂੰ ਪਹਿਲ ਦਿੰਦਾ ਹੈ, ਕਿਉਂਕਿ ਰੂਸ ਹਥਿਆਰਾਂ ਦੇ ਨਾਲ-ਨਾਲ ਆਪਣੀ ਟੈਕਨੋਲੋਜੀ ਵੀ ਦਿੰਦਾ ਵਾ, ਪਰ ਅਮਰੀਕਾ ਨਹੀਂ ਦਿੰਦਾ। ਮਾਹਰਾਂ ਦਾ ਮੰਨਣਾ ਹੈ ਕਿ ਅਗਲੇ ਸਾਲ ਅਮਰੀਕਾ ਦੇ ਰਾਸ਼ਟਰਪਤੀ ਡੋਨਾਲਡ ਜੇ ਟਰੰਪ ਭਾਰਤ ਆਉਣਗੇ। ਇਸੇ ਲਈ ਟਰੰਪ ਦੇ ਆਉਣ ਤੋਂ ਪਹਿਲਾਂ ਇੱਕ ਗਰਾਊਂਡ ਤਿਆਰ ਕੀਤੀ ਜਾ ਰਹੀ ਆ ਤਾਂ ਜੋ ਅਮਰੀਕਾ ਤੇ ਭਾਰਤ ਦੇ ਵਿੱਚ ਚੱਲਦੀ ਟ੍ਰੇਡ ਟੈਂਸ਼ਨ ਨੂੰ ਖਤਮ ਕੀਤਾ ਜਾਵੇ। ਇਸ ਡੀਲ ਦੇ ਨਾਲ ਅਮਰੀਕਾ ਨੇ 45.8 ਬਿਲੀਅਨ ਡਾਲਰ ਦੇ ਵਪਾਰਕ ਪਾੜੇ ਨੂੰ ਘਟਾਉਣ ਦੀ ਕੋਸ਼ਿਸ਼ ਕੀਤੀ ਆ, ਕਿਉਂਕਿ ਭਾਰਤ ਅਮਰੀਕਾ ਨੂੰ ਐਕਸਪੋਰਟ ਜ਼ਿਆਦਾ ਕਰਦਾ ਵਾ ਤੇ ਖਰੀਦਦਾ ਘੱਟ ਆ। ਇਸੇ ਗੱਲ ਤੇ ਡੋਨਾਲਡ ਜੇ ਟਰੰਪ ਵਾਰ-ਵਾਰ ਰੌਲਾ ਪਾ ਰਹੇ ਆ ਤੇ ਡੋਨਾਲਡ ਜੇ ਟਰੰਪ ਇਹ ਵੀ ਚਾਹੁੰਦੇ ਆ ਕਿ ਭਾਰਤ ਆਪਣਾ ਬਾਜ਼ਾਰ ਅਮਰੀਕਨ ਵਸਤਾਂ ਲਈ ਖੋਲੇ, ਖਾਸ ਕਰਕੇ ਖੇਤੀਬਾੜੀ ਸੈਕਟਰ। 2020 ਦੇ ਕਿਸਾਨ ਸੰਘਰਸ਼ ਮਗਰੋਂ ਮੋਦੀ ਸਰਕਾਰ ਇਹ ਗੱਲ ਭਲੀ ਭਾਂਤ ਜਾਣਦੀ ਆ ਕਿ ਖੇਤੀਬਾੜੀ ਸੈਕਟਰ ਇੱਕ ਬਹੁਤ ਹੀ ਸੰਵੇਦਨਸ਼ੀਲ ਮਸਲਾ ਵਾ ਤੇ ਇਸ ਮਸਲੇ ਸੰਬੰਧੀ ਕੋਈ ਵੀ ਕਦਮ ਪੁੱਟਣ ਲਈ ਮੋਦੀ ਸਰਕਾਰ ਤਿਆਰ ਨਹੀਂ ਆ। ਹਥਿਆਰਾਂ ਦੇ ਨਾਲ-ਨਾਲ ਭਾਰਤੀ ਕੰਪਨੀਆਂ ਨੇ ਅਮਰੀਕੀ ਗਲਫ ਕੋਸਟ ਤੋਂ 2.2 ਮਿਲੀਅਨ ਟਨ LPG ਦਾ ਨਵਾਂ ਖਰੀਦ ਸਮਝੌਤਾ ਕੀਤਾ। ਹਥਿਆਰਾਂ ਦੇ ਸਮਝੌਤੇ ਤੇ LPG ਦੇ ਕੀਤੇ ਗਏ ਸਮਝੌਤੇ ਰਾਹੀਂ ਭਾਰਤ ਨੇ ਟ੍ਰੇਡ ਡੀਲ ਲਈ ਇੱਕ ਸਾਜ਼ਗਾਰ ਮਾਹੌਲ ਤਿਆਰ ਕਰਨ ਦੀ ਕੋਸ਼ਿਸ਼ ਕੀਤੀ ਆ ਤਾਂ ਜੋ ਡੋਨਾਲਡ ਜੇ ਟਰੰਪ ਨੂੰ ਟੈਰਿਫ ਘਟਾਉਣ ਲਈ ਮਨਾਇਆ ਜਾ ਸਕੇ। ਮਾਹਰਾਂ ਦਾ ਮੰਨਣਾ ਵਾ ਕਿ ਇੰਡੀਆ ਇਹ ਵੀ ਚਾਹੁੰਦਾ ਵਾ ਕਿ ਇਹ ਟੈਕਸ 10 ਤੋਂ 15% ਹੋ ਜਾਵੇ ਤੇ ਦੂਜਾ ਪੱਖ ਇਹਦਾ ਇਹ ਵੀ ਆ ਕਿ ਇਹਨਾਂ ਹਥਿਆਰਾਂ ਨੂੰ ਖਰੀਦ ਕੇ ਭਾਰਤ ਪਾਕਿਸਤਾਨ ਨੂੰ ਇਹ ਸੰਦੇਸ਼ ਵੀ ਦੇ ਰਿਹਾ ਵਾ ਕਿ ਅਸੀਂ ਜੰਗ ਲਈ ਹਰ ਪੱਖ ਤੋਂ ਤਿਆਰ ਹਾਂ, ਕਿਉਂਕਿ ਮਈ ਮਹੀਨੇ ਵਿੱਚ ਭਾਰਤ ਤੇ ਪਾਕਿਸਤਾਨ ਦਰਮਿਆਨ ਜੰਗੀ ਝੜਪਾਂ ਹੋਈਆਂ, ਜਿਨ੍ਹਾਂ ਤੋਂ ਬਾਅਦ ਇਹਨਾਂ ਦੋਵਾਂ ਮੁਲਕਾਂ ਨੇ ਬੇਸ਼ੁਮਾਰ ਨਵੀਨਤਮ ਟੈਕਨੋਲੋਜੀ ਦੇ ਹਥਿਆਰ ਖਰੀਦਣੇ ਸ਼ੁਰੂ ਕੀਤੇ। ਸਾਡਾ ਨਿੱਜੀ ਮੰਨਣਾ ਇਹੀ ਆ ਕਿ ਪਰਮਾਤਮਾ ਕਰੇ ਇਹਨਾਂ ਵਿੱਚ ਸ਼ਾਂਤੀ ਹੋ ਜਾਵੇ ਤੇ ਇਹਨਾਂ ਹਥਿਆਰਾਂ
ਹਥਿਆਰਾਂ ਤੇ ਲਾਇਆ ਜਾ ਰਿਹਾ ਪੈਸਾ ਇਹਨਾਂ ਮੁਲਕਾਂ ਦੇ ਗਰੀਬ ਲੋਕਾਂ ਲਈ, ਉਹਨਾਂ ਦੀ ਸਿਹਤ ਲਈ, ਉਹਨਾਂ ਦੇ ਐਜੂਕੇਸ਼ਨ ਲਈ, ਉਹਨਾਂ ਦੇ ਉੱਪਰ ਲਾਇਆ ਜਾਵੇ। ਸਮੇਂ ਦੀ ਮੰਗ ਵੀ ਇਹੀ ਆ, ਪਰ ਹੋ ਇਸ ਤੋਂ ਬਿਲਕੁਲ ਉਲਟ ਰਿਹਾ ਵਾ। ਦੋਵੇਂ ਦੇਸ਼ ਇੱਕ ਦੂਜੇ ਤੋਂ ਵੱਧ ਚੜ ਕੇ ਹਥਿਆਰਾਂ ਤੇ ਪੈਸੇ ਖਰਚ ਕਰ ਰਹੇ ਨੇ, ਨਵੀਨਤਮ ਟੈਕਨੋਲੋਜੀ ਦੇ ਹਥਿਆਰ ਖਰੀਦ ਰਹੇ ਨੇ। ਪ੍ਰੈਸੀਜਨ ਬੰਬ ਇੱਕ ਮਿਜ਼ਾਈਲ ਦੀ ਤਰ੍ਹਾਂ ਹੁੰਦੇ ਨੇ, ਬਸ ਫਰਕ ਇਹੀ ਹੁੰਦਾ ਵਾ ਕਿ ਜੰਗੀ ਜਹਾਜ਼ਾਂ ਰਾਹੀਂ ਉਹਨਾਂ ਨੂੰ ਡ੍ਰੌਪ ਕੀਤਾ ਜਾਂਦਾ ਤੇ ਇੱਕ ਵਾਰੀ ਡ੍ਰੌਪ ਕਰਨ ਤੋਂ ਬਾਅਦ ਉਹ ਆਸੇ-ਪਾਸੇ ਆਪਣੀ ਮਿੱਥੀ ਹੋਈ ਜਗ੍ਹਾ ਤੋਂ ਆਸੇ-ਪਾਸੇ ਡਿੱਗ ਜਾਂਦੇ ਆ, ਪਰ ਡਿੱਗਣ ਤੋਂ ਬਾਅਦ ਉਹ ਆਪਣੇ ਆਪ ਹੀ ਆਪਣੀ ਮਿੱਥੀ ਹੋਈ ਜਗ੍ਹਾ ਤੇ ਆਣ ਕੇ ਧਮਾਕਾ ਕਰ ਦਿੰਦੇ ਨੇ। ਅਮਰੀਕਾ ਕੋਲੋਂ ਭਾਰਤ ਵੱਲੋਂ ਹਥਿਆਰ ਖਰੀਦਣ ਦਾ ਮਤਲਬ ਇਹ ਨਹੀਂ ਆ ਕਿ ਉਹ ਰੂਸ ਵੱਲੋਂ ਪਿੱਛੇ ਹਟ ਗਏ ਨੇ। ਬੇਸ਼ੱਕ ਭਾਰਤ ਨੇ ਰੂਸ ਕੋਲੋਂ ਤੇਲ ਖਰੀਦ ਘਟਾ ਦਿੱਤੀ ਆ, ਪਰ ਉਹ ਰੂਸ ਕੋਲੋਂ ਹਥਿਆਰ ਖਰੀਦਣ ਜਾ ਰਹੇ ਨੇ। ਸ਼ਾਇਦ ਅਗਲੇ ਮਹੀਨੇ ਰੂਸ ਦੇ ਰਾਸ਼ਟਰਪਤੀ ਵਲਾਦੀਮੀਰ ਪੁਤਿਨ ਭਾਰਤ ਆਉਣਗੇ। ਭਾਰਤ ਵੱਲੋਂ S-400 ਮਿਜ਼ਾਈਲਾਂ, ਇੱਥੋਂ ਤੱਕ ਕਿ Su-57 5th ਜਨਰੇਸ਼ਨ ਸਟੈਲਥ ਟੈਕਨੋਲੋਜੀ ਦੇ ਨਾਲ ਲੈਸ ਐਡਵਾਂਸ ਜੈਟ ਰੂਸ ਕੋਲੋਂ ਖਰੀਦਣ ਦੀ ਸੰਭਾਵਨਾ, ਕਿਉਂਕਿ ਭਾਰਤ ਦੇ ਕੋਲ ਹੁਣ ਤੱਕ ਇੱਕ ਹੀ ਐਡਵਾਂਸ ਜੈਟ ਸੀ ਜਿਹਦਾ ਨਾਮ ਸੀ ਰਫੇਲ, ਜਿਹਨੂੰ ਭਾਰਤ ਪਾਕਿਸਤਾਨ ਦੀ ਜੰਗ ਦੇ ਦੌਰਾਨ ਪਾਕਿਸਤਾਨ ਵੱਲੋਂ ਸੁੱਟ ਲਿਆ ਗਿਆ ਸੀ। ਦਿਨੋ ਦਿਨ ਵਧਦੀ ਹਥਿਆਰਾਂ ਦੀ ਦੌੜ ਦੇ ਮਾਹੌਲ ਵਿੱਚ ਪੈਦਾ ਹੁੰਦੀ ਹੋਈ ਤਲਖੀ ਇਹ ਗੱਲ ਦਾ ਇਸ਼ਾਰਾ ਕਰਦੀ ਆ ਕਿ ਆਉਣ ਵਾਲੇ ਸਮੇਂ ਵਿੱਚ ਸਾਊਥ ਏਸ਼ੀਆ ਦਾ ਖਿੱਤਾ ਜੰਗ ਦਾ ਮੈਦਾਨ ਜ਼ਰੂਰ ਬਣੇਗਾ। ਇਹਦੇ ਬਾਰੇ ਤੁਹਾਡਾ ਕੀ ਕਹਿਣਾ ਕਮੈਂਟ ਬਾਕਸ ਵਿੱਚ ਜ਼ਰੂਰ ਦੱਸਣਾ।